ਤੇ ਫਿਰ 22 ਅਗਸਤ ਤੋਂ ਦਾਸ ਇੱਥੇ ਹੜ੍ਹਾਂ ਦੀ ਸੇਵਾ ਵਿੱਚ ਲੱਗਿਆ ਪਿਆ, ਕਿਉਂਕਿ ਇਹ ਵੀ ਆਪਣਾ ਗੁਰੂਆਂ ਦੀ ਧਰਤੀ ਹੈ ਤੇ ਸੇਵਾ ਬਣਦੀ ਹੈ। ਔਰ ਮੇਰੇ ਕੋਲ ਸਾਰੀ ਦੁਨੀਆ ਦੇ ਵਿਚਕਾਰ ਆਪਣੇ ਜਿਹੜੇ ਮੇਰੇ ਸਪਾਂਸਰਸ ਹੈਗੇ ਆ ਉਹ ਮਦਦ ਕਰਦੇ ਆ, ਤੇ ਉਹ ਫਿਰ ਇਸ ਸੇਵਾ ਵਾਸਤੇ ਵੀ ਆਪਣੀ ਮਾਇਆ ਭੇਜਦੇ ਆ। ਔਰ ਅਸੀਂ 100% ਮਾਇਆ ਇੱਥੇ ਸੇਵਾ 'ਤੇ ਲਗਾ ਰਹੇ ਹਾਂ। ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਪਿਛਲੇ 3-4 ਦਿਨ ਪਹਿਲੇ ਅਸੀਂ ਜਿਹੜੇ ਗਾਵਾਂ ਬੱਚਾਂ ਬਹੁਤ ਸਾਰਿਆਂ ਦੀ ਰੁੜ ਗਈਆਂ, ਮਰ ਗਈਆਂ, ਪਸ਼ੂ ਵਗੈਰਾ, ਅਸੀਂ ਇਹ ਦੇ ਕੇ ਆਏ ਹਾਂ ਸਾਰਾ ਕੁਝ। ਹੁਣ ਅੱਜ ਡੀਜ਼ਲ ਦੇਣ ਵਾਸਤੇ ਆ ਗਏ ਇਹਨਾਂ ਦੇ ਸਹਿਯੋਗ ਨਾਲ, ਜਿਹੜੇ ਸਕਾਟਲੈਂਡ ਤੋਂ ਮੇਰੇ ਵੀਰ ਆਏ ਹੋਏ ਆ। ਇਸ ਤਰ੍ਹਾਂ ਅੱਗੇ ਹੋਰ ਬੜਾ ਕੁਝ ਕਰਨ ਵਾਲਾ ਪਿਆ। ਬਹੁਤ ਬੁਰਾ ਹਾਲ ਹੋਇਆ ਇੱਥੇ, ਪਾਣੀ ਇਹਨਾਂ ਨਾਲ ਚੜ੍ਹਿਆ ਹੋਇਆ ਸੀਗਾ। ਮੈਂ ਸਾਰਾ ਕੁਝ ਦੇਖਿਆ ਔਰ ਗੁਰੂ ਸਾਹਿਬ ਸੇਵਾ ਲੈ ਰਹੇ ਹੈ ਔਰ ਇੱਦਾਂ ਹੀ ਸੇਵਾ ਅਖੀਰਲੇ ਸਵਾਸ ਤੱਕ ਕਰਨੀ ਹੈ। ਗੁਰੂ ਮਹਾਰਾਜ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।